अज दी कहानी है संतोख सिंह धीर दी सवेर होने तक। डूंगी रात गया चन्नन जट पक्के खूह दियां पैलियां वाह के थकेवें दा चंबिया घर मुड़िया। हाड़ दे पहले मीह ने सौने दियां बजाइयां लई जोर पा दिता सी, हुण वाता ही होई सी। फिर पता नहीं झड़ी लग जवे जां इन्नी लम्मी औड़ लग जवे कि फसलां ही पछेतियां हो जाण। बलदां नूं पट्ठे पा के उन्हें हाथ पैर धोते, कोठे ते रोटी खाधी ते अख दबण लई मंजे ते टेढ़ा हो गया। सवेरे वड्डे तड़क्यों जाके मारूआं दी टुकड़ी च ज्वार दा छट्टा खलारना ते फिर आथण जोते पक्के खूह दी दूर करके मक्की बीजनी सी। सुख विच लत्तां लमयार के वह खिड़े हुए तारियां वल तकदा नींद दी लोर च अख लाउणी लग्या सी कि नाल दे कोठे तों मंजा डौंदिआं कुद्दा बोलिया, जणी दा पक्के की सारी खत्ती वाह आया चलना, मखा बोलदा नहीं। चन्नन मंजे उत्ते प्या प्या बोलिया, ਉਹ ਮਖਾ ਹੁਣ ਕਾਹਨੂੰ ਰੜਕ ਰੱਖਣੀ ਆ, ਜੋਤਾ ਹੋਰ ਕੱਸ ਕੇ ਲਾ ਲਈਏ, ਇੱਕ ਤਾਂ ਬੌਲਦ ਨਹੀਂ ਤੁਰਦਾ ਸਾਲਾ, ਜਮ੍ਹਾਂ ਹੀ ਰਹਿ ਗਿਆ। ਕਿਹੜਾ ਮੀਣਾ? ਨਹੀਂ ਦੂਆ ਲਾਖਾ, ਡਿੰਗ ਹੀ ਨਹੀਂ ਪੱਟਦਾ ਬਰੋਬਰ, ਤਾਂ ਹੀ ਤਾਂ ਆਹ ਵੇਲਾ ਹੋ ਗਿਆ। ਭਾਈ ਖੁਰਾਕ ਦੀ ਗੱਲ ਆ ਸਾਰੀ, ਉਹ ਖੁਰਾਕ ਹੁਣ ਪਾਈ ਤਾਂ ਜਾਂਦੇ ਹਾਂ ਜਿੰਨੀ ਕੁ ਪਰੋਕੋਂ ਹੈ। ਆਹੋ ਉਹ ਵੀ ਠੀਕ ਹੈ, ਘੁੱਦਾ ਮੰਜੇ 'ਤੇ ਟੇਢਾ ਹੋ ਗਿਆ। ਤਾਰਿਆਂ ਭਰੀ ਨੀਲੀ ਛੱਤ ਵੱਲ ਤੱਕਦੇ ਚੰਨਣ ਸਿੰਘ ਦੀਆਂ ਅੱਖਾਂ ਵੀ ਉਂਘਣ ਲੱਗੀਆਂ। ਇੱਕ ਲੋਰ 'ਚ ਨੀਂਦ ਦਾ ਟੂਣਾ ਜਿਹਾ ਹੋ ਰਿਹਾ ਸੀ। ਤਾਰੇ ਉਹਦੀਆਂ ਅੱਖਾਂ 'ਚ ਧੂੜ ਦੇ ਕਿਣਕੇ ਖਲੇਰ ਗਏ ਅਤੇ ਪੱਕੇ ਖੂਹ ਦੇ ਲਹਿਰੀਏ ਸਿਆੜ ਉਹਦੇ ਸੁਪਨਿਆਂ 'ਚ ਫੈਲਣ ਲੱਗੇ। ਪਰਲੇਵਾਸ ਟਿੱਕੀ ਰਾਤ 'ਚ ਟੌਂਕਦਾ ਕੁੱਤਾ ਵੀ ਨਿੰਮਾ ਹੁੰਦਾ ਹੁੰਦਾ ਉਹਦੀ ਸੁਰਤ 'ਚੋਂ ਵਿਸਰ ਗਿਆ ਸੀ। ਛੰਨੇ 'ਚ ਦੁੱਧ ਲੈ ਕੇ ਬਚਨੋਂ ਚੰਨਣ ਦੇ ਮੰਜੇ ਕੋਲ ਆਈ। ਲੈ ਫੜ ਦੁੱਧ ਦੀ ਬੁੱਕ ਪੀ ਲਾ। ਚੰਨਣ ਦਾ ਠੌਂਕਾ ਲੱਗ ਰਿਹਾ ਸੀ। ਮਖਾਂ ਸੌਂ ਵੀ ਗਿਆ ਸੀ ਬੋਦੇ ਬਾਪੂ? ਉਹਨੇ ਚੰਨਣ ਦਾ ਮੋਢਾ ਹਲੂਣਿਆ। ਹਾਂ ਹਾਂ, ਲੈ ਫੜ ਦੁੱਧ ਪੀ ਲਾ ਉੱਠ ਕੇ ਕੋਸਾ ਕੋਸਾ। ਚੰਨਣ ਉੱਠ ਕੇ ਮੰਜੇ 'ਤੇ ਬਹਿ ਗਿਆ ਅਤੇ ਦੁੱਧ ਦਾ ਛੰਨਾ ਫੜ ਕੇ ਊਂਦਾ ਪੀਣ ਲੱਗਾ। ਆਲੇ ਦੁਆਲੇ ਕੋਠਿਆਂ ਉੱਤੇ ਲੋਕ ਚੁੱਪ ਚਾਪ ਪਏ ਸਨ। ਘੁੱਦੇ ਦੀ ਵੀ ਅੱਖ ਲੱਗਦੀ ਜਾਪਦੀ ਸੀ। ਬਚਨੋਂ ਪੈਂਦ ਵੱਲ ਮੰਜੇ ਦੀ ਬਾਹੀ 'ਤੇ ਬਹਿ ਗਈ। ਲੋਹੜੇ ਦਾ ਵੱਟ ਹੋ ਰਿਹਾ ਸੀ, ਉਦੋਂ ਇੱਕ ਪਾਣੀ ਦਾ ਭਿੱਜਿਆ ਬੁੱਲਾ ਆਇਆ। ਦੂਰ ਪਹਾੜ ਦੀ ਕੁੱਖ 'ਚ ਕਾਲੀ ਘਟਾ ਘਿਰੀ ਹੋਈ ਸੀ, ਜਿਸ 'ਚੋਂ ਕਦੇ ਕਦੇ ਬਿਜਲੀ ਅੱਖ ਮਾਰ ਜਾਂਦੀ। ਬਚਨੋਂ ਨੇ ਹੌਲੀ ਜਿਹੀ ਆਖਿਆ, ਬੱਦਲ ਅੱਜ ਫਿਰ ਖੋਰੇ ਮੰਜੇ ਹੇਠਾਂ ਲੁਆ ਕੇ ਹਟ। ਖਾਲੀ ਛੰਨਾ ਬਚਨੋਂ ਵੱਲ ਕਰਦਿਆਂ ਨੇ ਹੁੰਗਾਰਾ ਦਿੱਤਾ, ਉਹ ਸੌਣਾ ਕਿਹੜਾ ਮਿਲਦਾ ਸਹੁਰਾ, ਨੀਂਦ ਭਰ ਕੇ ਅੱਧੋ ਰਾਤਾਂ ਹੋ ਗਈਆਂ ਇਸੇ ਕੁਛ ਨੂੰ। ਨੀਂਦ ਵਿੱਚ ਕੀਲਿਆ ਚੰਨਣ ਫਿਰ ਮੰਜੇ 'ਤੇ ਢੇਰੀ ਹੋ ਗਿਆ। ਪੈਂਦ ਪਈ ਖੇਸੀ ਉਹਨੇ ਆਪਣੀਆਂ ਟੰਗਾਂ 'ਤੇ ਖਿੱਚ ਲਈ। ਬਚਨੋਂ ਦੇ ਮੰਜੇ ਉੱਤੇ ਨਿੱਕੀ ਕੁੜੀ ਬਿਲਕੁਲ ਉੱਠੀ, ਉੱਠ ਕੇ ਉਹਦੇ ਨਾਲ ਜਾ ਪਈ ਅਤੇ ਵੱਟ ਫਿਰ ਹੋ ਗਿਆ। ਅੱਧ ਪਹਿਰ ਵੀ ਨਹੀਂ ਬੀਤਿਆ ਹੋਣਾ ਕਿ ਚੰਨਣ ਦੇ ਪਿੰਡੇ 'ਤੇ ਇੱਕ ਸੂਈ ਜਿਹੀ ਚੁਭੀ। ਉਹਨੇ ਪਾਸਾ ਪਰਤਿਆ, ਉਸੇ ਤਰ੍ਹਾਂ ਹੀ ਇੱਕ ਹੋਰ ਅਤੇ ਉਸ ਤੋਂ ਬਾਅਦ ਇੱਕ ਹੋਰ, ਉਹਦੀ ਨੀਂਦ ਭੰਗ ਹੋਣ ਲੱਗੀ। ਕਣੀ ਲੱਗ ਪਈ ਡਿੱਗਣ ਕੋਈ ਕੋਈ, ਉਹਦੇ ਕੰਨ ਵਲੇਲ ਪਈ ਜਿਵੇਂ ਘੁੱਡਾ ਆਪਣੇ ਮੰਜੀ ਤੋਂ ਖਿਸਕਿਆ ਹੋਵੇ। ਮਖਾਂ ਸੀਬੋ ਦੇ ਬਾਪੂ, ਬਚਨੋਂ ਨੇ ਲਲਕਾਰ ਕੇ ਆਖਿਆ, ਮੰਜੇ ਤਾਂ ਲਾਉਣੇ ਹੀ ਪੈਣੇ ਆ ਠਾਹਾਂ। ਉਹਨੀ ਮਖਾਂ ਪਏ ਰਹੋ, ਕਿਤੇ ਨਹੀਂ ਪਰ ਲੋ ਆਉਂਦੀ। ਚੰਨਣ ਨੇ ਖੇਸੀ ਹੋਰ ਖਿੱਚ ਕੇ ਲੈ ਲਈ, ਫੇਰ ਹਬੜ ਦਬੜ ਪੈ ਜਾਣੀ ਆ। ਉੱਠ ਤਾਂ ਉਹ ਕਿਤੇ ਨਹੀਂ ਪੈਂਦੀ, ਤੂੰ ਪਈ ਰਹੋ। ਗੱਲ ਅਜੇ ਚੰਨ ਦੇ ਮੂੰਹ ਵਿੱਚ ਹੀ ਸੀ ਕਿ ਮੋਟੇ ਮੋਟੇ ਕਣੇ ਇੱਕਦਮ ਡਿੱਗਣ ਲੱਗੇ। ਆਲੇ ਦੁਆਲੇ ਸਾਰੇ ਕੋਠਿਆਂ 'ਤੇ ਹਫੜਾ ਦਫੜੀ ਮੱਚ ਗਈ। ਮੰਜੀਆਂ ਪੰਘੂੜਿਆਂ ਦੀਆਂ ਜੁੱਲੀਆਂ, ਪਰੋਲਿਆਂ 'ਚ ਪਏ ਕੂਕ, ਨਿਆਣੇ ਡੌਰ ਭੌਰੋ ਉੱਠੇ। ਚੰਨਣ ਬੌਂਦਲ ਕੇ ਮੰਜੇ ਉੱਤੇ ਦਰੀ ਦੀ ਪੂਣੀ ਕਰਨ ਲੱਗਾ। ਬਚਨੋਂ ਨੇ ਤਿੱਖੀ ਹੋ ਕੇ ਆਖਿਆ, ਤੂੰ ਇੱਥੇ ਗਿਣਤੀਆਂ ਕੀ ਗਿਣੀ ਜਾਂਦਾ, ਉੱਤਰ ਕੇ ਮੰਜੇ ਫੜ, ਮੈਂ ਲਮਕਾਉਣੀ ਆ। ਵਾਛੜ ਦੇ ਕਣਤਾਏ ਕੱਚ ਨੀਂਦਰੇ ਨਿਆਣੇ ਰੋਣ ਲੱਗੇ। ਗਲੀ 'ਚ ਖਲੋ ਕੇ ਚੰਨਣ ਬਨੇਰੇ ਤੋਂ ਮੰਜੇ ਬਿਸਤਰੇ ਫੜਨ ਲੱਗਾ। ਬਚਨੋਂ ਮੀਂਹ 'ਚ ਬੌਂਦਲੀ ਛੇਤੀ ਛੇਤੀ ਲਮਕਾਈ ਜਾਂਦੀ ਸੀ। ਪਤਾ ਨਹੀਂ ਸੁੱਕੇ ਅੰਬਰ ਕਿੱਥੋਂ ਕਟਕ ਚੜ੍ਹ ਕੇ ਆ ਗਿਆ। ਦੇਖਦੇ ਹੀ ਦੇਖਦੇ ਪ੍ਰਣਾਲੇ ਚੱਲਣ ਲੱਗੇ। ਦੀਵਾ ਬਾਲ ਕੇ ਮੀਂਹ 'ਚ ਭਿੱਜੇ ਸਿੱਜੇ ਨਿਆਣਿਆਂ ਨੂੰ ਚੰਨਣ ਨੇ ਮੰਜਿਆਂ 'ਤੇ ਸੁੱਟ ਦਿੱਤਾ। ਦਲਾਨ 'ਤੇ ਕੋਠੜੀਆਂ ਦੇ ਮੋਗੇ ਢੱਕ ਕੇ ਪਾਣੀ ਨਾਲ ਨੁੱਚੜਦੀ ਬਚਨੋਂ ਥੱਲੇ ਆ ਗਈ। ਕੁੜਤੀ ਦਾ ਪੱਲਾ ਨਚੋੜਦੀ ਖਿੱਚ ਕੇ ਕੁੜ ਕੇ ਬੋਲੀ, ਜੋਤੇ ਦੀ ਕਹਿੰਦੀ ਆ, ਬੱਦਲ ਸਿਰ 'ਤੇ ਖੜ੍ਹਾ, ਜੱਦੇ ਨੇ ਸਿਰ ਹੀ ਨਹੀਂ ਚੁੱਕਿਆ।
ਸਾਰੇ ਜਣੇ ਦਲਾਂ 'ਚ ਮੰਜੀਆਂ ਜੁੱਲੀਆਂ ਉੱਤੇ ਕਿਤੇ ਨਾ ਕਿਤੇ ਡਿੱਗ ਪਏ। ਛਾਛੜੇ ਦਾ ਮੀਂਹ ਜਿਵੇਂ ਆਇਆ ਸੀ ਉਵੇਂ ਇਕਦਮ ਚਲਾ ਗਿਆ। ਪਰਨਾਲੇ ਹੌਲੀ ਹੌਲੀ ਹੁੰਦੇ ਤਧੀਰੀਆਂ ਬਣ ਗਏ। ਅੰਦਰ ਲੋਹੜੀ ਦਾ ਹੁੰਮ ਸੀ। ਹੌਲੀ ਹੌਲੀ ਹਵਾ ਬਿਲਕੁਲ ਬੰਦ ਹੋ ਗਈ। ਦੀਵੇ ਦੀ ਲਾਟ ਸਿੱਧੀ ਸਤੋਰ ਖੜੀ ਸੀ। ਤੋੜ ਤੋੜ ਖਾਂਦਾ ਮੱਛਰ ਕੰਨਾਂ 'ਚ ਬੀਨ ਵਜਾਉਂਦਾ। ਸੁੱਤੇ ਪਏ ਨਿਆਣੇ ਤਰੇਲੀਆਂ ਨਾਲ ਗੱਜ ਹੋ ਗਏ। ਤੱਤੀ ਹਵਾੜ ਨਾਲ ਘਰ ਪੱਠੇ ਵਾਂਗ ਤਪ ਰਿਹਾ ਸੀ। ਅਕਲਕਾਣ ਹੋਇਆ ਚੰਨਣ ਸਿੰਘ ਬੋਲਿਆ, ਉਹ ਮੋਗਾ ਤਾਂ ਖੁੱਲ੍ਹਾ ਰਹਿਣ ਦਿੰਦੀ, ਮੀਂਹ ਤਾਂ ਘੱਟ ਬੰਨ ਕੇ ਆਇਆ ਸੀ, ਫਿਰ ਕੌਣ ਜਾਂਦਾ ਉੱਤੇ? ਅੰਦਰ ਤਾਂ ਅੱਗ ਲੱਗੀ ਜਾਂਦੀ ਹੈ, ਮੱਛਰੋਂ ਤੋੜ ਤੋੜ ਖਾਈ ਜਾਂਦਾ। ਪਸੀਨੇ 'ਚ ਪਿਚਕੀ ਕੈਲੋ ਭੰਗੂੜੀ 'ਤੇ ਠਿਸ ਠਿਸ ਕਰਨ ਲੱਗੀ। ਵਿਲਕਦੀ ਛੋਟੀ ਕੁੜੀ ਨੂੰ ਬਚਨੋ ਨੇ ਆਪਣੇ ਨਾਲ ਨਾ ਲਾਇਆ, ਉਹਨੇ ਸਗੋਂ ਪੱਖੀ ਝੱਲ ਕੇ ਨਿਆਣਾ ਚੁੱਪ ਕਰਾਉਣਾ ਚਾਹਿਆ। ਵੱਡੀ ਕੁੜੀ ਸੀਬੋ ਪਾਣੀ ਪਾਣੀ ਹੋਈ ਆਪਣੇ ਉੱਧਰ ਬੈਠੀ ਸੀ। ਬਾਬਾ ਨੀਂਦ ਕਿਹੜਾ ਆਉਂਦੀ ਆ? ਨੀ ਬੇਬੇ, ਆਪਾਂ ਦੀਵੇ ਬੁਝਾ ਦਈਏ, ਸੀਬੋ ਤੋਂ ਛੋਟਾ ਭਿੰਦਰ ਬੋਲਿਆ। ਉਹਨੂੰ ਜਿਵੇਂ ਦੀਵੇ ਦੇ ਚਾਨਣ ਤੋਂ ਵੀ ਸੇਕ ਆਉਂਦਾ ਸੀ। ਚੰਨਣ ਉੱਠ ਕੇ ਬਾਹਰ ਗਲੀ 'ਚ ਆਇਆ। ਕਣੀਆਂ ਤਾਂ ਬੰਦ ਨੇ, ਬੱਦਲ ਤਾਂ ਦੀਦਾ ਨਹੀਂ ਕਿਤੇ ਹੁਣ। ਜੈ ਖਾਣਾ ਜਿਵੇਂ ਭਾਜੜ ਪਾ ਦਿੰਦਾ ਅੱਜ ਕੱਲ੍ਹ ਦਾ ਮੀਂਹ ਵੀ ਨਾ। ਬਚਨੋ ਪਈ ਪਈ ਅੰਦਰੋਂ ਬੋਲੀ, ਨੀ ਬੇਬੇ ਗਲੀ 'ਚ ਕੱਢ ਲਓ ਮੰਜੇ। ਸੀਬੋ ਨੇ ਕਾਹਲੀ ਪੈ ਕੇ ਆਖਿਆ, ਆਹੋ ਮੁੰਨੀ ਗਲੀ 'ਚ ਡਾਹ ਲੈਂਦੇ ਹਾਂ। ਚੰਨਣ ਅੰਦਰ ਆ ਕੇ ਬਾਹਰ ਕੱਢਣ ਲਈ ਮੰਜੇ ਚੁੱਕਣ ਲੱਗਾ। ਬਚਨੋ ਉੱਠ ਕੇ ਬੂਹੇ 'ਚ ਆਈ ਅਤੇ ਉੱਪਰ ਵੱਲ ਤੱਕਣ ਲੱਗੀ। ਹੁਣ ਤਾਂ ਦੀਦਾ ਨਹੀਂ ਕਿਸੇ ਪਾਸੇ, ਐਂ ਸਾਫ਼ ਆ ਅੰਬਰ। ਗੁਆਂਢੋਂ ਕੇਸਰੀ ਤਖਾਣੀ ਨੇ ਹੁੰਗਾਰਾ ਦਿੱਤਾ, ਨੀ ਭਵਾਂ ਕੱਲਾ ਕੱਲਾ ਤਾਰਾ ਗਿਣ ਲੈ, ਜਦੋਂ ਆਉਂਦਾ ਪਟਮੇਲੀ ਚੱਕ ਕੇ ਆਉਂਦਾ ਚੰਦਰਾ। ਉਹ ਬਾਬਾ ਹੁਣ ਮਾਲਕ ਨੂੰ ਕੌਣ ਕਹੂ? ਆਪਣੇ ਨੀਵੇਂ ਬਨੇਰੇ 'ਤੇ ਉੱਤੇ ਚੜ੍ਹਾਉਣ ਲਈ ਮੰਜੇ ਦੇ ਪਾਵੇ ਉਡਾਉਂਦਾ ਘੁੱਦਾ ਬੋਲਿਆ, ਮਖਾ ਹੁਣ ਉੱਤੇ ਹੀ ਚੜ੍ਹਾ ਲੈ ਮੰਜੇ, ਗਲੀ 'ਚ ਸੂਤ ਨਹੀਂ ਆਉਣੇ। ਬਚਨੋ ਨੇ ਗਲੀ 'ਚ ਮੰਜਾ ਡਾਉਂਦੇ ਚੰਨਣ ਸਿੰਘ ਨੂੰ ਆਖਿਆ, ਹੁਣ 2 ਘੰਟੇ ਪਿੱਛੇ ਕਿੱਥੇ ਧੂਕੜੀਸ ਕਰਦੇ ਰਹਾਂਗੇ, ਅੱਧੀ ਰਾਤ ਟੁੱਟ ਚੱਲੀ ਆ, ਆਹ ਦੇਖ ਖੇਤੀਆਂ ਵੀ ਕਿੱਥੇ ਖਿਸਕਾਈਆਂ, ਗਲੀ 'ਚ ਕਿਹਦਾ ਕਿਹਦਾ ਡਾਏਗਾ, ਨਾਲੇ 100 ਡੰਗਰ ਪਸ਼ੂ। ਤੂੰ ਚੱਲ ਉੱਤੇ, ਮੈਂ ਫੜਾਉਂਦੀ ਹਾਂ ਮੰਜੇ, ਘੜੀ ਆਰਾਮ ਨਾਲ ਪਵਾਂਗੇ। ਚੰਗਾ ਫਿਰ ਫੜਾ। ਸੀਬੇ ਚੱਕ ਤਾਂ ਭਾਈ ਨਿਆਣਿਆਂ ਨੂੰ, ਭਿੰਦਰ ਉੱਠ ਪੁੱਤ ਤੂੰ ਵੀ, ਮੰਜਾ ਕਢਾ ਬਾਹਰ। ਕਹਿੰਦਿਆਂ ਚੰਨਣ ਪੌੜੀ ਦੇ ਡੰਡੇ ਚੜ੍ਹਦਾ ਬਨੇਰੇ 'ਚ ਆ ਚੜ੍ਹਿਆ। ਬਚਨੋ ਨੇ ਬਾਹਾਂ 'ਤੇ ਸਹਾਰ ਕੇ ਮੰਜੇ 'ਤੇ ਬਿਸਤਰੇ ਫੜਾਏ। ਚੰਨਣ ਨੇ ਮੁੜ ਥਾਂ ਥਾਂ ਨਿਆਣਿਆਂ ਨੂੰ ਪਾਇਆ। ਬਚਨੋ ਨੇ ਦੀਵਾ ਬੁਝਾ ਕੇ ਜਿੰਦਾ ਲਾਇਆ ਅਤੇ ਪੌੜੀ ਦੇ ਸਿਖਰਲੇ ਡੰਡੇ ਚੜ੍ਹਦੀ ਬੋਲੀ, ਹੇ ਬਾਗਰੂ, ਹੇਠਾਂ ਨਾਲੋਂ ਤਾਂ ਸਾਹ ਆਉਂਦਾ ਇੱਥੇ। ਨਿਆਣਿਆਂ ਨੂੰ ਮੰਜੀਆਂ 'ਤੇ ਲਟਾ ਕੇ ਸਵਾਰ ਕੇ ਬਚਨੋ ਮੋਗਾ ਖੁੱਲ੍ਹਣ ਗਈ ਤਾਂ ਕੋਠੜੀ 'ਤੇ ਉਹਦੀ ਅੱਡੀ ਧਸ ਗਈ। ਫਿਰ ਮੁੜ ਕੇ ਆਉਂਦੀ ਦਾ ਬਨੇਰੇ 'ਤੇ ਪੈਰ ਤਲਕ ਗਿਆ, ਮਸਾਂ ਡਿੱਗਣੋਂ ਬਚੀ ਅਤੇ ਖਿੱਚ ਕੇ ਬੋਲੀ, ਕਦੋਂ ਦੀ ਕਹਿੰਦੀ ਆ ਦੋਜ ਕੀ, ਰੋਈ ਵਾਲੀ ਕਿੱਕਰ ਵੱਢ ਕੇ 2 ਖਣ 'ਤੇ ਛੱਤ ਲੈਂਦੇ ਹਾਂ, ਨਾਲੇ ਕੋਠੜੀ ਦੀਆਂ ਕੜੀਆਂ ਝਾੜ ਲਾਂਗੇ। ਜੱਟ ਨੇ ਇੱਕ ਨਹੀਂ ਸੁਣੀ, ਲੋਕੀਂ ਦਾ ਐਸ਼ਾਂ ਕਰਦੇ ਆ, ਇੱਥੇ ਤਾਂ ਜੂਨ ਕੱਟਣੀ ਪਈ ਨਾ, ਹੁਣ ਇਤਿਹਾਸ ਮੈਂ ਛੱਤਣ ਨੂੰ ਬੈਠਾ। ਬਚਨਾ ਕੋਲ ਪਈ ਮੁਟਿਆਰ ਧੀ ਦੀ ਲਿਹਾਜ਼ ਦਾ ਕਰਕੇ ਚੁੱਪ ਕਰ ਗਿਆ। ਤੈਂ ਕੀ ਲੱਲਰ ਲਾਉਣੇ ਆ, ਲੜੂ ਲੜੂ ਕਰਦੀ ਉਹ ਮੰਜੇ 'ਤੇ ਆ ਗਈ। ਚੰਗਾ ਪੈ ਜਾ ਹੁਣ ਆਰਾਮ ਨਾਲ, ਤੈੜ ਤੈੜ ਲਾਈ ਐਵੇਂ ਵਾਧੂ ਦੀ, ਆਪ ਤੋਂ ਨੀਵੇਂ ਵੱਲ ਦੇਖ ਕੇ ਡੰਗ ਟੱਪਦਾ। ਆਹੋ ਭਾਈ ਆਹੋ, ਆਹ ਤਾਂ ਗੱਲ ਸੱਚਾ ਚੰਨਣ ਸਿਉਂ ਦੀ। ਨਾਲ ਦੇ ਘਰ ਦੀ ਨੀਵੀਂ ਛੱਤ ਤੋਂ ਕਰਮ ਸਿੰਘ ਦੀ ਅੰਮਾ ਬੋਲੀ। ਵੱਟ ਨਾਲ ਫਿਰ ਸਾਹ ਬੰਦ ਹੋਣ ਲੱਗਾ ਸੀ, ਜਿਵੇਂ ਮੀਂਹ ਕਦੇ ਵਰਿਆ ਹੀ ਨਹੀਂ ਹੁੰਦਾ। ਬੋਬੀ ਅਤਰੀ ਦੇ ਵਿਹੜੇ 'ਚ ਉੱਗੀ ਕਿੱਕਰ ਚੁੱਪ ਚਾਪ ਖਲੋਤੀ ਸੀ। ਗਰਮੀ ਦਾ ਖਿਜਿਆ ਚੰਨਣ ਬੋਲਿਆ, ਕੋਈ ਚੰਦਰਾ ਪਾਪੀ ਬੈਠਾ ਪੈਰੇ 'ਤੇ, ਅੱਜ ਤੇ ਪਤਾ ਨਹੀਂ ਹਿਲਦਾ। ਨੀ ਬੇਬੇ ਮੱਛਰ ਲੜੀ ਜਾਂਦਾ, ਭਿੰਦਰ ਮੰਜੇ ਦੀ ਦੌੜ 'ਚ ਗਿੱਟੇ ਰਗੜਦਾ ਬੋਲਿਆ। ਬੋਬੀ ਅਤਰੀ ਦੀ ਕਿੱਕਰ ਦੀਆਂ ਟਾਹਣੀਆਂ ਥੋੜਾ ਥੋੜਾ ਹਿੱਲਣ ਲੱਗੀਆਂ, ਨਿੱਕੀ ਨਿੱਕੀ ਹਵਾ ਰੁੰਕ ਪਈ ਸੀ ਜਿਹਦੇ ਨਾਲ ਗਿੱਲੇ ਕੋਠਿਆਂ ਦੀ ਹਮਕ ਰਲੀ ਸੀ। ਘੁੱਦੇ ਨੇ ਸੁੱਖ ਦਾ ਸਾਹ ਲੈਂਦਿਆਂ ਆਪਣੇ ਮੰਜੀ ਤੋਂ ਕਿਹਾ, ਉਹ ਲੈ ਵੀ ਚੰਨਣਾ ਬਦਲ ਗਿਆ ਪਹਿਰਾ, ਆ ਬੈਠਾ ਹੀ ਕੋਈ ਧਰਮੀ ਪੁਰਸ਼। ਆਹੋ ਪੁੱਤ, ਦੂਰੋਂ ਕਰਮ ਸਿੰਘ ਦੀ ਅੰਮਾ ਬੋਲੀ, ਧਰਮੀਆਂ ਦੀ ਕਿਹੜਾ ਤੋਟ ਆ ਜੱਗ 'ਤੇ, ਆਹ ਤਾਂ ਕੋਈ ਧਰੂ ਹੈ ਅੰਮਾ। ਘੁੱਦਾ ਰੁਮਕਦੀ ਪਾਉਣ ਦੇ ਬਿੱਲੇ ਲੁੱਕਦਾ ਬੋਲਿਆ, ਚੰਨਣ ਦੀ ਜਿਵੇਂ ਅੱਖ ਲੱਗ ਗਈ ਸੀ। ਚੰਨਣਾ, ਉਹ ਚੰਨਣਾ, ਨੀਂਦ ਆਉਂਦੀ ਆ? ਆਹੋ। ਚੰਗਾ ਫਿਰ ਸੌਂ ਜਾ, ਘੁੱਦੇ ਨੇ ਆਪ ਵੀ ਪਾਸਾ ਪੱਟ ਲਿਆ। ਨਿੱਕੀ ਨਿੱਕੀ ਪਾਉਣ ਨੇ ਜਿਵੇਂ ਸਭ ਦੁੱਖ ਧੋ ਦਿੱਤੇ ਸੀ। ਪੋਲੇ ਪੋਲੇ ਹੱਥੀਂ
प्यार नाल झसदी कुदरत लोहड़ियां दे रही सी। हौली हौली सारे सौ गए। चन्नन सराहने बांह दे के पासे भार नींद च गरूंद सी। अचनचेत भुखे शेर वांग पिंड उत्ते फिर बदला चढ़िया। अबड़ के चन्नन दी अख खुल गई। मोटे मोटे भूरे बदल चन्न नूं झक के असमान ते फैल गए। पतला जिहा कसमैला हनेरा छाया होया सी। चन्नन उठ के मंजे ते बह गया ते पैरां दी जुत्ती पहिण लगा। चिट्टे चन्नन दी इक तार जी तेजी नाल चीनियां दे चुबारे उत्तों लंघदी ते अगले छिन जोर नाल बिजली डिगण दी आवाज आई। डर नाल न्याणे रोण लगे, कुत्ते भौंकण लगे। चन्नन दियां चुधियाईयां अखां अगे हनेरे च कोई पीली हरी ते लाल तार अजे भी लरज रही सी। हवा दा तिखा गुल्ला किकर दियां टहिणियां च उलझ रहा सी। हुण तूं बैठा की सोचदा, मंजे तां लाउणे ही पैणे आ, बचनों फिर चन्नन नूं बोली। ओ थले कित्थे लाहांगे हुण, चन्नन दे जिवें हड दुखदे हन। होर की करेंगा, देखदा नहीं बदल फिर आ गया, अजे घंटा पहलां दा बदल कितें दिखदा नहीं सी। ਉੱਦਾਂ ਆਪਣੇ ਮੰਜੇ 'ਤੇ ਉੱਠ ਕੇ ਬਹਿ ਗਿਆ। ਹਵਾ ਥੰਮ ਗਈ, ਬੱਦਲ ਘੁਲਦਾ ਜਾਂਦਾ ਸੀ। ਚੀਨੀਏ ਲੰਬੜ ਅਤੇ ਹੋਰ ਚੁਬਾਰੇ ਵਾਲੇ ਬੂਹੇ ਬਾਰੀਆਂ ਖੋਲ੍ਹੀ ਆਰਾਮ ਨਾਲ ਚੁਬਾਰਿਆਂ 'ਚ ਪਏ ਸਨ। ਚੰਨਣ ਨੇ ਇੱਕ ਪਲ ਸੋਚ ਕੇ ਆਖਿਆ, ਨਿਆਣਿਆਂ ਦੀਆਂ ਮੰਜੀਆਂ ਚਲਿਆਣੀ ਹੇਠ ਕਰ ਦਿੰਦੇ ਹਾਂ, ਤੂੰ ਸੀਬੋ ਨਾਲ ਹੇਠ ਚਲੀ ਜਾ, ਮੈਂ ਅਜੇ ਇੱਥੇ ਹੀ ਹਾਂ। ਕੋਈ ਕਣੀ ਝਰਨ ਲੱਗੀ ਆ, ਉਹ ਤੇਰੀ ਤਾਂ ਮੱਤ ਮਾਰੀ ਗਈ ਆ, ਕੀ ਹਾਲ ਕਰਦਾ, ਚਲਿਆਣੀ ਹੇਠ ਕਿਹਨੂੰ ਕਿਹਨੂੰ ਪਾਏਗਾ ਤੂੰ। ਚੱਲ ਮੰਜੇ ਫੜਾਵਾਂ ਤੈਨੂੰ। ਉਹ ਚੰਗਾ, ਉਹ ਅੱਕ ਕੇ ਭਾਰੇ ਸੰਗ ਨਾਲ ਉੱਚੀ ਆਵਾਜ਼ 'ਚ ਚੀਕਿਆ। ਬਚਨੋਂ ਅਤੇ ਸੀਬੋ ਛੇਤੀ ਛੇਤੀ ਕੱਪੜੇ ਵਲੇਟ ਕੇ ਨਿੱਕੇ ਨਿਆਣਿਆਂ ਨੂੰ ਸਾਂਭ ਕੇ ਥੱਲੇ ਚਲੀਆਂ ਗਈਆਂ। ਪਹਿਲੋ ਅਤੇ ਭਿੰਦੀ ਜਾਗੋ ਮੀਟੇ ਦੇ ਪੌੜੀ ਦੇ ਡੰਡੇ ਟੋਣ ਲੱਗ ਪਏ। ਉਹ ਆਪ ਉੱਤੇ ਹੀ ਪੈਂਦ ਵੱਲ ਦਰੀ ਇਕੱਠੀ ਕਰਕੇ ਘਰੂੜਾ ਜਿਹਾ ਹੋ ਕੇ ਟੇਢਾ ਹੋ ਗਿਆ। ਕਣੀਆਂ ਡਿੱਗੀ ਜਾਂਦੀਆਂ ਸਨ। ਅੱਜ ਨਹੀਂ ਵੀ ਸੌਣ ਦਿੰਦਾ ਚੰਨਣਾ, ਕਣੀਆਂ ਤੋਂ ਘਾਂਤ ਕੇ ਘੁੱਦਾ ਬੋਲਿਆ। ਉਹ ਸਾਡੀ ਤਾਂ ਜੂਨ ਹੀ ਮਾੜੀ ਆ, ਨਾ ਦਿਨ ਨੂੰ ਚੈਨ ਨਾ ਰਾਤ ਨੂੰ ਨੀਂਦ। ਚੰਨਣ ਦੀਆਂ ਅੱਖਾਂ 'ਚ ਰੋਗ ਰੜਕ ਰਹੇ ਸੀ। ਮੌਜਾਂ ਤਾਂ ਚੁਬਾਰਿਆਂ ਵਾਲੇ ਲੁੱਟਦੇ ਆ। ਚੀਨੀਆਂ ਦੇ ਚੁਬਾਰੇ 'ਚ ਵੜਦੇ ਦੀਵੇ ਦੀ ਲੋੜ ਨੂੰ ਵੇਖ ਕੇ ਘੁੱਦੇ ਨੇ ਈਰਖਾ ਨਾਲ ਕਿਹਾ, ਕੁਦਰਤ ਆ ਮਾਲਕ ਦੀ ਭਾਈ, ਚੰਨਣ ਨੇ ਜਿਵੇਂ ਹੌਕਾ ਜਿਹਾ ਲਿਆ। ਕਿੰਨੀ ਕੁ ਰਹਿੰਦੀ ਆ ਰਾਤ ਅਜੇ ਘੁੱਦਿਆ? ਉਹ ਬਥੇਰੀ ਪਈ ਆ ਹਾਲੇ, ਕਿਤੇ ਬੱਦਲਾਂ ਕਰਕੇ ਨਹੀਂ ਰਜਤ ਨਹੀਂ ਲੱਗਦਾ। ਕਾਹਨੂੰ, ਅੱਧੀ ਰਾਤ ਲੰਘੀ ਆ ਮਸੀਂ, ਹਾਲੇ ਤਾਰਾ ਵੀ ਨਹੀਂ ਚੜਿਆ ਹੋਣਾ, ਬੱਦਲਾਂ ਕਰਕੇ ਦਿਖਦਾ ਨਹੀਂ ਹਾਲੀ, ਤੈਂ ਜਾਣਾ ਚਰਾਂਦੀ ਸਵੇਰੇ। ਆਹੋ ਉਹ ਫਿਰ ਪਿਆ ਰਹੋ, ਬਥੇਰੀ ਡੇਰ ਆ ਜੇ ਘੜੀ, ਆਰਾਮ ਕਰ ਲਾ ਤੂੰ, ਸਵੇਰੇ ਜਾਵੜੀ। ਉਹ ਜੱਟ ਨੂੰ ਆਰਾਮ ਕਿੱਥੇ ਆ? ਆਹ ਉਹ ਵੀ ਗੱਲ ਤੇਰੀ ਠੀਕ ਆ, ਉਹ ਦਾ ਹੁੰਗਾਰਾ ਜਿਹਾ ਦੇ ਕੇ ਚੁੱਪ ਕਰ ਗਿਆ। ਨਿੱਕੀਆਂ ਨਿੱਕੀਆਂ ਕਣੀਆਂ ਹੌਲੀ ਹੌਲੀ ਛਿੱਦੀਆਂ ਹੋ ਗਈਆਂ। ਘੁਲੇ ਹੋਏ ਬੱਦਲਾਂ ਥੱਲੇ ਅੜਖਲੋਏ ਹੁਮਸ ਨੂੰ ਹਵਾ ਦੇ ਆਪ ਹੁਦਰੇ ਬੁੱਲਿਆਂ ਨੇ ਲੀਕ ਲੀਕ ਕਰ ਦਿੱਤਾ ਤੇ ਘੁੱਦੇ ਤੇ ਚੰਨਣ ਦੀਆਂ ਆਪੋ ਵਿੱਚ ਦੀਆਂ ਗੱਲਾਂ ਮਿੱਠੇ ਮਿੱਠੇ ਲੋਰ 'ਚ ਮੁੱਕ ਗਈਆਂ। ਚੰਨਣ ਦੀਆਂ ਅੱਖਾਂ ਭਾਵੇਂ ਮਿੱਚੀਆਂ ਹੋਈਆਂ ਸਨ, ਪਰ ਉਹਦੇ ਮਨ 'ਚ ਨਵੀਂ ਧੁੱਖ ਦੁਖੀ ਸੀ। ਕਿਤੇ ਪਿਆਂ ਪਿਆਂ ਦਿਨ ਹੀ ਨਾ ਚੜ੍ਹ ਜਾਵੇ। ਉਹਨੇ ਸੁੱਤਿਆਂ ਸੁੱਤਿਆਂ ਆਪਣਾ ਕੰਨ ਗਲੀ ਦੀ ਵਿੜਕ ਵੱਲ ਲਾ ਛੱਡਿਆ ਸੀ। ਕਣੀਆਂ ਦੀ ਘਾਂਟ, ਹੱਡਾਂ ਦਾ ਥਕੇਵਾਂ ਅਤੇ ਘੁੱਦੇ ਦੀਆਂ ਗੱਲਾਂ ਤੋਂ ਵਿਸਰ ਕੇ ਉਹ ਮਾਰੂਆਂ ਦੀ ਖੱਤੀ ਵੱਲ ਚਲਾ ਗਿਆ। ਪਹੁ ਫੁੱਟ ਰਹੀ ਸੀ। ਆਲੇ ਦੁਆਲੇ ਲੋਕਾਂ ਦੀਆਂ ਚਰੀਆਂ ਪੁੰਗਰ ਕੇ ਨਰਮ ਨਰਮ ਹਵਾ 'ਚ ਕੰਬ ਰਹੀਆਂ ਸਨ। ਮੋਠਾਂ ਮਾਹਾਂ ਗੁਆਰੇ ਅਤੇ ਮੂੰਗੀਆਂ ਨੇ ਕੰਨ ਚੁੱਕ ਲਏ ਸਨ। ਪਰੇ ਟਿੱਬੀ ਉੱਤੇ ਜੀਤੇ ਲੰਬੜ ਦਾ ਹੜ ਵਗਦਾ ਸੀ। ਟੱਲੀਆਂ ਦੀ ਨਿੰਮੀ ਨਿੰਮੀ ਆਵਾਜ਼ ਉੱਤੇ ਮਿਰਜ਼ੇ ਦੀ ਕਲੀ ਉੱਠ ਰਹੀ ਸੀ। ਉਹ ਹੜਬੜਾ ਕੇ ਉੱਠਿਆ। ਬਨੇਰੇ ਉੱਤੇ ਮੂੰਹ ਹਨੇਰੇ 'ਚ ਕੁੱਕੜ ਬਾਂਗਾਂ ਦੇ ਰਿਹਾ ਸੀ। ਗਲੀ ਵਿੱਚੋਂ ਲੰਘਦੇ ਬਲਦਾਂ ਦੀਆਂ ਟੱਲੀਆਂ ਟਣਕ ਰਹੀਆਂ ਸਨ ਅਤੇ ਪਹੁ ਦੀ ਲੋਹ ਬੱਦਲਾਂ ਪਿੱਛੋਂ ਫੁੱਟਣੀ ਵਾਲੀ ਸੀ। ਵਿਹੜੇ 'ਚੋਂ ਬਲਦਾਂ ਨੂੰ ਖੋਲ੍ਹ ਕੇ ਟਿੱਬੀ ਵੱਲ ਤੁਰਦਾ ਚੰਨਣ ਬੋਲਿਆ, ਹਾਜ਼ਰੀ ਦੇ ਕੇ ਸੀਬੋ ਨੂੰ ਛੇਤੀ ਘੱਲਦੀ ਬਚਨ ਕੁਰੇ, ਚਾਰ ਅਤੀ ਕੈੜੀ ਰੱਖੀ। ਕਹਿੰਦਾ ਹੋਇਆ ਚੰਨਣ ਬਲਦਾਂ ਨੂੰ ਲੈ ਕੇ ਬੂਹਾ ਲੰਘ ਗਿਆ।